ਵੀ ਸਨੀ ਦਿਓਲ ਇੱਕ ਵਾਰੀ ਫਿਰ ਮੈਦਾਨ ਦੇ ਵਿੱਚ ਆਉਣ ਲੱਗਾ ਕਿੱਥੋਂ ਸਨੀ ਦਿਓਲ ਮੈਦਾਨ ਦੇ ਵਿੱਚ ਫਿਰ ਆਉਣ ਲੱਗਾ ਅੱਛਾ ਜੀ ਉਹ ਕਹਿੰਦਾ ਕੋਕੇ ਜੜ ਦੂੰਗਾ ਪਾਪਾ ਅੱਛਾ ਇਹ 2.5 ਕਿਲੋ ਕਾ 7.5 ਕਿਲੋ ਕਾ ਹੋ ਗਿਆ ਪਾਪਾ ਓਕੇ ਕੋਕੇ ਜੜ ਦੂੰਗਾ ਪਾਪਾ ਨਹੀਂ ਨਹੀਂ ਕੋਕੇ ਦਾ ਪਹਿਲੇ ਵਾਲੇ ਜੜੇ ਜਿਹੜੇ ਉਹ ਪੱਟਣੇ ਔਖੇ ਹੋਏ ਹੋਏ ਆ ਤਾਂ ਹੁਣ ਕਿਹੜੇ ਨਵੇਂ ਜੜ ਦੇਣੇ ਗੁਰਦਾਸਪੁਰ ਦੇ ਲੋਕ ਵਿਅੰਗ ਦੇ ਵਿੱਚ ਇਹੀ ਗੱਲ ਕਹਿੰਦੇ ਆ ਕਹਿੰਦੇ ਪਾਪਾ ਕੋਕੇ ਜੜੇ ਕਿੱਥੇ ਪਾਪਾ जब जब पटोगे ना पापा हाँ। उखाड़ दोगे आप हाँ। आप किसी की बाजू उखाड़ देते हो पापा नलका उखाड़ देते हो पर टैना साहब सच्ची दोबारा मैदान छोड़ दी तैयारी वो चर्चा चल पी कहने भी देखो उथे होर कोई बड़ा चेहरा लभ नहीं रहा वो कहने पहला जेड़े कोके जड़े है ना इन्होंने पहला आप वो संभाल लिए सनी देओल नू तां नहीं इथों टिकट मिलनी उन्हें आप भी कहता भी ना अब तो हम राजनीति नहीं करेंगे हम तो समाज सेवा पापा वैसे ही कर देंगे उथे कहने भी एकता कविता खन्ना जेडे के विनोद खन्ना की धर्मपत्नी है वो डेरा जमाई बैठे गुरदासपुर दूजा दिनेश बब्बू साहब आ जेडे वह भी मैदान दे विच आ किस्मत अजमाई करनी चाहते आ उथे अश्विनी शर्मा साहब आ जेडे वह भी किस्मत अजमाई करना चाहते आ फतेह जंग सिंह बाजवा भी इस दौड़ दे विच आ गुरदासपुर के लोग ऐतकी चाहते भी पापा सिर्फ लोकल आदमी जाइए पापा अच्छा बार वाला नहीं जाइए गोडी हाथ लाने दे नतीजे ते इना दे घरे आके रोटी खाने दे नतीजे आपां वेख चुके ते किन्ने सालां तों वेखदे आ रहे हैं कोई नवे नहीं वेखे नेता गलत नहीं असी गलत तुसीं गलत हो यस नेता बिलकुल गलत नहीं उन्होंने आपकी इनवेस्टमेंट आपकी पूंजी निवेश की है जितण दे लई उन्होंने मकसद हल है थोड़ा नहीं हल एवें ना कच्चा जहा देख करी जाएगा तेरी सोच तो पैर दिंग ठोके सोच तो है ही नहीं सोच कितने ना अपनी है ना उदी हाँ सो इसलिए वो गलत कितने भी नहीं है असी कितने सही हाँ असी कितने गलत हाँ ये बारे च जरूर पता होना चाहिए ये सारे पंजाबियों बेनती है कि ऐतकी जदों ही वोटा मंगण दे लई तुहाडे घर दे विच आउणगे पिंड च आउणगे कस्बे च आउणगे शहर च आउणगे मोहल्ले च आउणगे इन्हां नूं सवाल करियो कि भाई तुहाडी सोच की है किन्ने समय च साडे मुद्दे हल करोगे केड़ा केड़ा मुद्दा पहल दे आधार दे उपर हल होऊगा ते सानूं इत्थे लिख के दे के जाओ बिलकुल समां बद्ध ਇਹ ਨਹੀਂ ਵੀ ਜੇ 5 ਸਾਲ ਦੇ ਲਈ ਮੈਂ ਜਦੋਂ ਮਰਜ਼ੀ ਦੇਖ ਲੂ ਤਾਂ ਜਾਗਦੇ 4.5 ਸਾਲਾਂ ਬਾਅਦ ਆ ਸਹੀ ਵੀ ਆਖਰੀ 6 ਮਹੀਨੇ 'ਚ ਲੋਕ ਚੇਤੇ ਰੱਖਦੇ ਆ ਜੇ ਤੁਹਾਡੀ ਸੜਕ ਪੱਕੀ ਕਰਨ ਬਾਰੇ ਤੁਹਾਡੇ ਪੁਲ ਦੇ ਬਾਰੇ ਤੁਹਾਡੇ ਜਿਹੜਾ ਵੀ ਕੋਈ ਹੋਰ ਸਮੱਸਿਆਵਾਂ ਹੋਣਗੀਆਂ ਤੁਹਾਡੇ ਖੇਤਰ ਦੇ ਵਿੱਚ ਉਹਦੇ ਬਾਰੇ ਕਹਿੰਦੇ ਵੀ ਕਰ ਦਿਆਂਗੇ ਉਹਨਾਂ ਕੋਲ ਲਿਖ ਕੇ ਦੇ ਵੀ ਕਿੰਨੀ ਦੇਰ 'ਚ ਕਰੇਗਾ ਬਿਲਕੁਲ ਸਹੀ ਪਹਿਲੇ 6 ਮਹੀਨੇ 'ਚ ਕਰੇਗਾ ਪਹਿਲੇ ਸਾਲ 'ਚ ਕਰੇਗਾ 1.5 ਸਾਲ 'ਚ ਕਰੇਗਾ ਲਿਖ ਕੇ ਦੇ ਇੱਥੇ ਇਹ ਖੁੱਲ੍ਹਾ ਮੈਦਾਨ ਨਹੀਂਗਾ ठंडा पी लिया एक दिन दारू पी लिया एक दिन गोलगप्पे खा लिया एक दिन टिक्कियां खा लिया भी ठीक है मुफ्त च इन्ना क बहुत हुंदा तुहाडे बिलकुल सही कहना साहब चुनौतियां बहुत दित्तियां गईयां चैलेंज इंग्लिश दे विच कहिंदे इहनूं अंग्रेजी दे विच ते बहुतियां ने कबूल भी कीते आ चैलेंज बिलकुल सच गल है जिहड़े चैलेंज जिहड़े चुनौती नूं कबूल करदे आ उही जिंदगी दे विच सफल हुंदे आ जिंदगी दे विच कदे भी कंफर्ट नहीं होना आसान जिंदगी नहीं जीउणी इह झोल जिहे आउंदे ही रहिंदे आ औख दे विचों दी ना लंघोगे तां गल बणदी नहीं गी सौख दे विच ही बैठे भी भाई इह आरामदायक जी जिंदगी हो जाए ना भी भाई ठीक आ हुण मजे आ ਇਹ ਮਜ਼ੇ ਹੀ ਰਹਿ ਜਾਂਦੇ ਫਿਰ ਜੀ ਵੈਸੇ ਵੀ ਰਿਸਕ ਲੈਣਾ ਚਾਹੀਦਾ ਜਿਹੜੇ ਭੋਲੂ ਜਾਂ ਨਹੀਂ ਬਣਨਾ ਜ਼ਿੰਦਗੀ ਦੇ ਵਿੱਚ ਪੂਰੇ ਕਰੜੇ ਰਹਿਣਾ ਹਾਂ ਮਜ਼ੇ ਆਉਂਦੇ ਪਏ ਆ ਐ ਨਹੀਂ ਰਫ ਐਂਡ ਟਫ ਬਣੋ ਹਾਂ ਇਹ ਤਕੜ ਰਹਿਣਾ ਪੂਰਾ ਹੈ ਬਿਲਕੁਲ ਇੱਕਦਮ ਕਹੋ ਵੀ ਕੋਈ ਚੱਕਰ ਨਹੀਂ ਹਾਂ ਨੀਂਦ ਆਉਂਦੀ ਨਹੀਂ ਪਈ ਹੁਣ ਜਾਂਦੀ ਨਹੀਂ ਪਈ ਐ ਨਹੀਂ ਕਰਨਾਗਾ ਫਿਰ ਤਾਂ ਸਵਾਹ ਹੋਣਾ ਕਾਮਯਾਬ ਆਪਾਂ ਮੈਨੂੰ ਜਾਣਾ ਪਏਗਾ ਤਾਂ ਮੈਂ ਜਾਊਂਗਾ ਹਾਂ ਐ ਕਹਿਣਾ ਜਾਣਾ ਪਏਗਾ ਨਾਣੇ ਨਾਲ ਹਾਂ ਨੰਨੇ ਨਾਲ ਨਹੀਂ चलो खैर पर चुनौतियां राजनीति दे विच भी बहुत दित्तियां गईयां ते चुनौतियां कबूल भी कीतियां गईयां बिल्कुल सच डैणा साहब उधर प्रताप सिंह बाजवा होरां ने कहिंदे चुनौती कबूल कर ली है बाजवा साहब ने गल कही है कि भगवंत मान साहब जिथों भी चोण लड़नगे पंजाब दे मुख्यमंत्री साहब जिथों भी चोण लड़नगे मैं उन्हां दा मुकाबला करन नूं तैयार क्या बात हालांकि भगवंत मान साहब चोण लड़नगे इस गल दी आस नहीं है क्योंकि मुख्यमंत्री है सूबे दे पर प्रताप सिंह बाजवा ने गल कही है कि मेरी चोण लड़न की पहले इच्छा कोई नहीं सी पर मैं चैलेंज नूं कबूल करदा चुनौती नूं कबूल करदा
ਵੀ ਜਿੱਥੋਂ ਵੀ ਕਹਿਣਗੇ ਵੀ ਭਾਈ ਮੈਂ ਫਲਾਣੀ ਥਾਂ ਤੋਂ ਚੋਣ ਲੜਨ ਲੱਗਾ 13 ਜਾਂ 13 ਸੀਟਾਂ ਦੇ ਵਿੱਚੋਂ ਮੈਂ ਬਰਾਬਰ ਜਾ ਕੇ ਮੁਕਾਬਲਾ ਕਰੂੰਗਾ। ਬਹੁਤ ਖੂਬ। ਇਹ ਮੁਕਾਬਲੇ ਸ਼ੁਰੂ ਹੋ ਗਏ ਆ। ਚਰਨਜੀਤ ਸਿੰਘ ਚੰਨੀ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ, ਲਗਭਗ ਇਹ ਗੱਲ ਤੈਅ ਹੋ ਗਈ ਲਗਭਗ ਵੀ ਉਹ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਹੋਣਗੇ ਜੀ। ਤਿਆਰੀਆਂ ਪੂਰੀਆਂ ਜ਼ੋਰਾਂ ਦੇ ਉੱਤੇ ਆ। ਕੋਈ ਕਹਿੰਦਾ ਮੈਂ ਕਿਸੇ ਦੇ ਕੋਕੇ ਜੜ ਦੇਣੇ, ਕੋਈ ਕਹਿੰਦਾ ਮੈਂ ਪੱਟ ਕੇ ਆਉਣਾ ਹੁੰਦਾ, ਕੋਈ ਕਹਿੰਦਾ ਮੈਂ ਐਸਾ ਹੁਰਲੂ ਪਾਊ ਐਤਕੀ ਮੈਦਾਨ ਦੇ ਵਿੱਚ ਵੀ ਧੂੜ ਦੇ ਵਿੱਚ ਦਿਸਣਾ ਕੋਈ ਨੀਗਾ। ਸਹੀ ਗੱਲ। ਦੇਖੋ ਕੀ ਬਣਦਾ ਟਹਿਣਾ ਸਾਹਿਬ। ਪਰ ਨਾ ਤੁਸੀਂ ਵੇਖਿਓ ਜਿਵੇਂ ਜਿਵੇਂ ਦਿਨ ਨੇੜੇ ਆਉਣੇ, ਤਿਵੇਂ ਤਿਵੇਂ ਨਾ ਬੜੇ ਵੱਡੇ ਵੱਡੇ ਬੋਰਡ ਲੱਗਣੇ ਨੇ ਹੁਣ ਸ਼ਹਿਰਾਂ ਦੇ ਵਿੱਚ, ਵੱਖ ਵੱਖ ਥਾਵਾਂ ਦੇ ਉੱਤੇ। ਉੱਥੇ ਨਿੱਕੀਆਂ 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 ਕਿੰਨੀਆਂ ਫੋਟੋਆਂ ਹੋਣਗੀਆਂ ਤੇ ਸਾਨੂੰ ਉਹਦੇ 'ਚ ਚਾਅ ਚੜਿਆ ਰਹਿਣਾ ਵੀ ਮੇਰੀ ਫੋਟੋ ਫਲਾਣੇ ਚੌਂਕ ਦੇ ਵਿੱਚ ਲੱਗੀ ਆ। ਕਈ ਬੰਦੇ ਆਪਦੀ ਫੋਟੋ ਤਾਂ ਹੁਣ ਜਦੋਂ 150 ਫੋਟੋ ਪੋਸਟਰ 'ਤੇ ਲਾਉਣੀ ਆ ਤੇ ਫਿਰ ਐਡੀ ਕਿ ਨਹੀਂ ਟਿੰਡੀ ਜੀ ਦਿਸਣੀ ਆ। ਹਾਂ, ਉਹ ਟਿੰਡੀ ਜੀ ਦੇ ਵਿੱਚ ਵੀ ਇਕੱਲਾ ਸਹਿਰੀ ਦਿਸਦਾ ਹੁੰਦਾ। ਸਹੀ। ਇਉਂ ਨਹੀਂ, ਇੱਥੇ ਛਾਪ ਛੱਡੋ, ਇੱਥੇ ਇੱਥੇ ਛਪ ਗਏ ਤਾਂ ਕਿਤੇ ਹੋਰ ਛਪਣ ਦੀ ਲੋੜ ਨਹੀਂ। ਬਿਲਕੁਲ ਸਹੀ। ਇੱਥੇ ਛਪ ਗਏ ਤਾਂ ਕੋਈ ਮਿਹਨਤ ਹੋਰ ਕਰਨੀ ਲੋੜ ਨਹੀਂ, ਇੱਥੇ ਛਪਣ ਦੇ ਲਈ ਮਿਹਨਤ ਕਰ ਲਓ। ਨਾਲੇ ਸਭ ਤੋਂ ਵੱਡੀ ਗੱਲ ਹੈ, ਠੀਕ ਹੈ ਜੀ, ਸਦਕੇ ਤੁਸੀਂ ਫੋਟੋਆਂ ਛਪਵਾਓ, ਕੋਈ ਚੱਕਰ ਨਹੀਂ, ਇਹ ਤੁਹਾਡੀ ਮਰਜ਼ੀ ਹੈ, ਤੁਹਾਡੀ ਫੋਟੋ ਜਿੱਥੇ ਮਰਜ਼ੀ ਛਪਵਾਓ ਤੁਸੀਂ। ਪਰ ਗੱਲ ਇਹ ਹੈ ਕਿ ਇਹ ਇਹਨਾਂ ਨੂੰ ਫੋਟੋ ਦੇਣ ਤੋਂ ਪਹਿਲਾਂ ਜਾਂ ਵੋਟ ਪਾਉਣ ਤੋਂ ਪਹਿਲਾਂ ਆਪਣੇ ਬੱਚਿਆਂ ਦਾ ਚਿਹਰਾ ਜ਼ਰੂਰ ਵੇਖਣਾ ਚਾਹੀਦਾ, ਮੈਨੂੰ ਇਹ ਲੱਗਦਾ, ਕਿਉਂਕਿ ਅਸੀਂ ਉਹਨਾਂ ਦੇ ਭਵਿੱਖ ਦਾ ਸੌਦਾ ਕਰਨ ਲੱਗੇ ਹਾਂ। ਉਹਨਾਂ ਦਾ ਭਵਿੱਖ ਕਿਹਨਾਂ ਦੇ ਹੱਥਾਂ ਦੇ ਵਿੱਚ ਹੋਊਗਾ, ਅਸੀਂ ਇਸ ਚੀਜ਼ ਦਾ ਫੈਸਲਾ ਕਰਨ ਲੱਗੇ ਹਾਂ। ਇੱਕ ਵਾਰ ਉਹਨਾਂ ਨੂੰ ਵੇਖ ਕੇ ਵੋਟ ਪਾਉਣ ਜਾਇਓ ਤੇ ਨਿਆਣੇ ਵੀ ਆਪਦੇ ਅਰਗੇ ਨਾ ਬਣਾ ਲਓ ਵੀ ਨਿਆਣੇ ਦੀ ਫੋਟੋ ਕੱਢ ਕੇ ਦਿੱਤੀ ਸੀ ਵੀ ਪਾਪਾ ਆ ਵਧੀਆ ਇਹ ਚ ਪੋਜ਼ ਸੋਹਣਾ ਤੇ ਪਾਪਾ ਐਂ ਜੇ ਬੈਠਾ ਹੁੰਦਾ। ਬਿਲਕੁਲ ਸਹੀ। ਸੋ ਆਪਣੇ ਬੱਚਿਆਂ ਦੇ ਚਿਹਰੇ ਵੇਖ ਕੇ ਵੋਟ ਪਾਉਣ ਜਾਇਓ। ਬਿਲਕੁਲ, ਤੁਹਾਡੀ ਗੱਲ ਸਹੀ ਆ। ਤੇ ਐਤਕੀ ਤੁਹਾਡੇ ਵਾਲੇ ਪਾਸੇ ਵੀ ਬੜਾ ਗਹਿ ਗੱਚ ਮੁਕਾਬਲਾ ਹੋਣਾ। ਅੱਛਾ ਜੀ। ਐਂ ਨਹੀਂ ਕਹਿੰਦੇ ਵੀ ਅੱਛਾ ਜੀ ਕਹੀ ਜਾਂਦੇ ਆ ਵੀ ਜਲੰਧਰ ਹੀ ਉਹ ਵੀ ਟਹਿਣਾ ਸਾਹਿਬ ਜਲੰਧਰ ਤਾਂ ਹੈ, ਹੁਣ ਫਿਰ ਤੁਸੀਂ ਕਹਿਣਾ ਵੀ ਉਹੀ ਗੜੇ ਮੁਰਦੇ ਫਿਰ ਉਖਾੜਨ ਲੱਗ ਗਏ ਨੇ, ਦੱਬੇ ਦੱਬੇ ਮੁੱਦੇ ਫਿਰ ਤੋਂ ਉਹੀ ਕੱਢ ਲਏ ਨੇ ਬਾਹਰ, ਫਿਰ ਉਹੀ ਗੱਲ ਕਰਨ ਲੱਗ ਗਈ ਹੈ। ਸਾਨੂੰ ਕੀ ਲੱਗੇ, ਮੁਕਾਬਲਾ ਹੋਵੇ ਨਾ ਹੋਵੇ, ਸਾਡੇ ਤਾਂ ਜਿੱਦਣ ਕੋਈ ਘਰੇ ਆ ਕੇ ਵੋਟ ਮੰਗੂਗਾ ਉਦਣ ਉਹਨੂੰ ਪੁੱਛਾਂਗੇ ਵੀ ਹਾਂ ਭਾਈ ਪੁਲੀ ਦਾ ਮਸਲਾ ਕਿੱਦਾਂ ਹੱਲ ਹੁੰਦਾ। ਅੱਛਾ, ਤੇ ਕਿੰਨੀ ਦੇਰ 'ਚ ਹੁੰਦਾ। ਵੈਰੀ ਗੁੱਡ, ਬਿਲਕੁਲ ਸਹੀ ਹੈ। ਬਹੁਤ ਖੂਬ। ਕਿੰਨੇ ਕੁ ਤੰਗ ਹੋ ਲਈਏ ਬਈ, ਮੱਛਰਾਂ 'ਚ ਰਹਿਣ ਲਈ ਅਸੀਂ ਮਜਬੂਰ ਹਾਂ, ਉੱਥੇ ਸਾਰੀਆਂ ਤੰਗੀਆਂ ਤੁਰਸ਼ੀਆਂ ਦੇ ਲਈ ਅਸੀਂ ਮਜਬੂਰ ਹਾਂ ਉਹਨਾਂ ਨੂੰ ਦੇਖਣ ਦੇ ਲਈ, ਹੈ ਨਾ। ਤੁਸੀਂ ਤਾਂ ਢੂੰ ਢੂੰ ਕਰਦੀਆਂ ਗੱਡੀਆਂ 'ਚ ਆਉਂਦੇ ਹੋ, ਆ ਕੇ ਨਿਕਲ ਜਾਂਦੇ ਹੋ, ਬਸ ਤੁਹਾਡੇ ਕੋਲ ਇੱਕੋ ਹੀ ਜਵਾਬ ਹੁੰਦਾ, ਕਰਾਂਗੇ, ਹੋ ਜੂਗਾ, ਛੇਤੀ ਹੋ ਜੂਗਾ, ਤੇ ਕਦੋਂ ਹੋ ਜੂਗਾ, ਕਸੂਰ ਕੀ ਹੈ ਸਾਡਾ। ਅੱਧੇ ਤੋਂ ਵੱਧ ਜਲੰਧਰ ਪੱਟਿਆ ਪਿਆ, ਉਹ ਕਿਹਨੇ ਬਣਾਉਣੀਆਂ ਨੇ ਸੜਕਾਂ। ਅੱਧੇ ਤੋਂ ਵੱਧ ਜਲੰਧਰ ਦੇ ਵਿੱਚ ਇਸ ਵੇਲੇ ਕੂੜਾ ਜਿਹੜਾ ਉਹ ਥਾਂ ਥਾਂ 'ਤੇ ਪਿਆ, ਉਹ ਕਿਹਨੇ ਚੱਕਣਾ। ਸੱਚ। ਤੁਸੀਂ ਕਹਿੰਦੇ ਹੋ ਸਮਾਰਟ ਸਿਟੀ ਸਮਾਰਟ ਸਿਟੀ ਸਮਾਰਟ ਸਿਟੀ, ਇੱਦਾਂ ਦੀ ਹੁੰਦੀ ਹੈ ਸਮਾਰਟ ਸਿਟੀ? ਤੁਹਾਨੂੰ ਕੋਈ ਕਹਿਣ ਵਾਲਾ ਪੁੱਛਣ ਦੱਸਣ ਵਾਲਾ ਹੈ ਹੀ ਨਹੀਂ, ਤੁਸੀਂ ਬਸ ਗੱਡੀਆਂ 'ਚ ਬਹਿਣਾ ਅਤੇ ਇਹਨਾਂ ਨੂੰ ਇਹ ਜਿਹੜੇ ਕਹਿ ਲਓ ਵੀ ਇਹ ਵਧੀਆ ਖਾਣੇ ਬਾਣੇ ਇਹ ਸਾਰਾ ਕੁਝ ਭੋਗਣਾ ਜਾਣਦੇ ਹੋ ਅਤੇ ਭੁਗਤਣ ਨੂੰ ਲੋਕ ਨੇ। ਬਿਲਕੁਲ ਸੱਚ। ਤੁਹਾਡੇ ਸ਼ਹਿਰ ਦੀਆਂ ਵੀ ਇਹੀ ਸਮੱਸਿਆਵਾਂ, ਇਹਨਾਂ ਨੂੰ ਚੇਤੇ, ਤੁਹਾਨੂੰ ਸ਼ਾਇਦ ਚੇਤੇ ਨਾ ਹੋਣ। ਇਸ ਕਰਕੇ ਦੋ ਗੱਲਾਂ ਜ਼ਰੂਰੀ ਹੈ, ਇੱਕ ਤਾਂ ਇਹਨਾਂ ਵਾਲੀਆਂ ਗੱਲਾਂ ਨੂੰ ਆਪੋ ਆਪਣੇ ਹਲਕੇ ਦੇ ਵਿੱਚ ਲਾਗੂ ਕਰਕੇ ਦੇਖੋ ਵੀ ਭਾਈ ਇਹੀ ਸਮੱਸਿਆਵਾਂ ਤੁਹਾਡੀਆਂ ਸਾਨੂੰ ਇੱਥੇ ਬੈਠਿਆਂ ਨੂੰ ਪਤਾ, ਤੁਹਾਡੇ ਸ਼ਹਿਰ ਦੇ ਵਿੱਚ ਸੜਕ ਦੀ ਹਾਲਤ ਮੰਦੀ, ਆਪਾਂ ਸੜਕਾਂ ਸੁੜਕਾਂ ਦੇ ਪਿੱਛੇ ਵੋਟਾਂ ਪਾਈ ਗਏ ਹੁਣ ਤੱਕ ਜੀ, ਇਹ ਬਣੀਆਂ ਹੀ ਨਹੀਂ, ਜੇ ਬਣੀਆਂ ਉਹ ਮਿੱਟੀ 'ਤੇ ਲੁੱਕ ਪਾ ਗਏ, ਮਿੱਟੀ ਫਿਰ ਪੱਟੀ ਗਈ, ਕੋਈ ਤਾਂ ਮੀਂਹ ਪੈਂਦੇ 'ਚ ਹੀ ਲੁੱਕ ਪਾ ਗਿਆ ਵੀ ਇਹਨਾਂ ਦਾ ਮੱਥਾ ਡੰਮੋ ਮੁੜ ਕੇ ਲੋਕ ਸਵਾਲ ਨਾ ਕਰਨ। ਹਾਂ, ਅਸੀਂ ਪਤਾ ਨਹੀਂ ਉੱਥੇ ਅੱਖਾਂ ਕਿਉਂ ਬੰਦ ਕਰ ਲੈਂਦੇ। ਇੱਕ ਤਾਂ ਗੱਲ ਦਲੀਲ ਨਾਲ ਕਰਨੀ, ਜਦੋਂ ਵੀ ਤੁਹਾਡਾ ਉਮੀਦਵਾਰ ਆਇਆ ਕੋਈ ਵੀ ਆਇਆ, ਦਲੀਲ ਨਾਲ, ਤਹਿਜ਼ੀਬ ਨਾਲ, ਮਰਿਆਦਾ ਨਾਲ, ਸ਼ਬਦਾਂ ਦੀ ਮਰਿਆਦਾ ਨੂੰ ਸਮਝ ਕੇ ਕਰਨੀ ਹੈ। ਬਿਲਕੁਲ ਸਹੀ। ਐ ਨਹੀਂ ਵੀ ਉਹ ਚੱਕ ਦੋ ਇਹ ਚੱਕ ਦੋ, ਐ ਵੀ ਨਹੀਂ ਹੁੰਦਾ, ਨਹੀਂ, ਸਭ ਦੇ ਤਰੀਕੇ ਖੱਟੇ ਆਪਾਂ ਇਉਂ ਵੀ ਕੁਛ ਨਹੀਂ, ਚੱਕ ਲਓ ਰੱਖ ਲਓ ਕਰਕੇ, ਪਿਆਰ ਦੇ ਨਾਲ ਸਤਿਕਾਰ ਦੇ ਨਾਲ ਨਿਰ ਉੱਤਰ ਕਰੋ, ਚੇਤੇ ਰੱਖਣੀ ਹਰ ਗੱਲ, ਇਹਨਾਂ ਨੂੰ ਚੇਤੇ ਆ ਨਾ, ਫਿਰ ਇਹਨਾਂ ਵਾਂਗ ਗਿਰੀਆਂ ਖਾਇਆ ਕਰੋ। ਮੈਂ ਕੋਈ ਗਿਰੀਆਂ ਨਹੀਂ ਖਾਂਦੀ, ਥੋੜੇ ਚੇਤਾ ਕਰ, ਮੈਂ ਤਾਂ ਹਰ ਰੋਜ਼ ਇਹਨਾਂ ਗੱਲਾਂ ਨਾਲ ਨਜਿੱਠਦੀਆਂ ਟੈਣਾ ਸਾਹਿਬ, ਹਰ ਰੋਜ਼ ਇਹ ਚੀਜ਼ਾਂ ਮੱਥੇ ਵੱਜਦੀਆਂ ਨੇ ਤਾਂ ਚੇਤੇ ਆ, ਉਹ ਗੱਲ ਵੱਖਰੀ, ਕਈ ਲੋਕ ਭੁੱਲ ਜਾਂਦੇ ਨੇ, ਉਹਨਾਂ ਨੂੰ ਇਹ ਹੁੰਦਾ ਕੋਈ ਨਹੀਂ ਕਚੋਰੀ ਖਾਵਾਂਗੇ।